सत श्री अकाल जी, आप सब जी का स्वागत है थोड़े अपने YouTube चैनल पॉजिटिव बाई पंजाब के उत्ते। अज लैके आए जी थोड़े सामने अपनी पंजाबी व्याकरण की नेक्स्ट क्लास। तो काफ़ी सारे स्टूडेंट के मैसेज आ रहे थे कि सर पंजाबी की किन्ना सिलेबस रह गया, तो पंजाबी की लगभग राजे एक तो दो क्लासा होर आनगियां, अदरवाइज थोड़ा सिलेबस जोड़ा है वो कंप्लीट हो चुकया। तो पंजाबी एम सी क्यू के रिलेटेड जोड़े बच्चे मैसेज करते हैं उन्होंने मैं दसिया होया कि पंजाबी का कोर्स आऊगा, थोड़ी वेट कर लो, वो बहुत वधिया क्वेश्चन मैं तैयार कर रहा, 700-800 क्वेश्चन बहुत वधिया थोड़े सामने लैके आऊँगा। तो स्टार्ट कर दे राजे अज की वीडियो। अज की वीडियो बहुत ज़्यादा महत्वपूर्ण है, थोड़ा किसी किताबों के किसी वीडियो के कदम समझ नहीं आया होगा अज का टॉपिक। ये टॉपिक है बहुत छोटा पर है बहुत औखा, ठीक है, तो कृपा करके ध्यान दे नाल सुन लियो। बाकी एक मैं लास्ट के विच बिल्कुल जो अपना सिलेबस खत्म हो जाऊगा तो सारे बच्चों के जो मैं डाउट है मैं नोट किए हुए कॉपी के उपर, एक डाउट सैशन वाली क्लास आऊगी। कई बच्चों हूँ ये चीज़ क्लीयर नहीं हैगी, सतरंगी क्रिया कि होंगी है, सहायक क्रिया कि होंगी है, किसी को कारक के बारे समझ नहीं आया, तो लास्ट के एक आप डाउट सैशन ले लेंगे। तो गल करते हैं जी, जिवें तुसीं सुनते ही होंगे अपने आम कहावत है कि कहिंदे भी जे आस ते जीवन कायम है, आस रखनी चाहिए है, लेकिन आस उही रखो जे तुसी उहदे बारे उहदे रिगार्डिंग जे वर्क कर रहे हो, मेहनत कर रहे हो, है ना। बिना मेहनत तो आस नहीं रखनी चाहिए। हुण मान लो पेपर मैं पीसीएस का भर रहा, तैयारी मैं क्लर्क की भी नहीं कर रहा, तो यह जी आस रखने का भी कोई फायदा नहीं हैगा। तो गुरबाणी दे विच फरमान है राजे कहिंदे होना है सो होई है, मने ना कीजे आस। कहन का मतलब आपां नूं आस उन्नी करनी चाहिए जिन्ना आपां उहदे रिगार्डिंग हार्ड वर्क कर रहे हैं, ठीक है। तो आस कहिंदे ना रखो क्योंकि परमात्मा ते छड्ड दो, परमात्मा नूं सब दा ही फिक्र है क्योंकि अपना असली माँ बाप कौन है, वो परमेश्वर, वो परमात्मा, ते आपां उहदी रजा च रहना सिखीए। बंदे अजकल दे दुखी क्यों हैगे है, दूजे नूं देख देख के सड़ी जांदे है, उहदे कोले गड्डी है, उहदे कोले कोठी है, तू ये देख तेरे कोले की है, तू ये देख जिहड़े तेरे तो थले हैगे उहनां कोले वो भी है नहीं जिहड़ा तेरे कोले हैगा है। तो इस करके अजकल दुखी होने का कारण सब तो वध जां लोकां दे विच गुस्से होने का वध तो कारण यही है कि बंदियां दी आसां उम्मीदां जिहड़ियां हैगियां वो औकात तो वध गईयां ने, ते परमात्मा ते आस रखनी चाहीदी राजे। उहदे बिना कोई तुहाडा असली मित्र नहीं हैगा, चाहे मैं आ चाहे तुसीं कोई होर आ जां तुहाडा भैण भरा है। ते मैं वैसे भी कहना हुंना तुहानूं राजे स्टार्टिंग दे विच कहना हुंना भी हमेशा 70% अपनी मेहनत हुंदी है, 30% अपना की हुंदा लक हुंदा है, जिहनूं तुसीं किस्मत कह दिंदे हो, जां फिर अपने कर्म हुंदे है, जां जो मर्जी कह लो, ठीक है। 70% जे तुसीं मेहनत नहीं कर रहे ना तो 30% आस रखने की भी जरूरत नहीं हैगी, ठीक है। जे 70% तुसीं मेहनत कर ली तो 101%, 30% तुहानूं मिलेगा, तो 70 ते 30 मिल गए तो 100% बन जूगा, तो थोड़ा की हो जूगा एग्जाम क्लीयर हो जूगा, जां थोड़ी जो भी थोड़ी मंशा हैगी है दिल की, थोड़ी किसी की होगी हाँ मैं क्लर्क बनना है, किसी ने सब इंस्पैक्टर बनना है, किसी ने कुछ बनना है, तो कहने का मतलब तुसीं 70% वाल ध्यान रखो, 30% परमात्मा नूं अपने आप ही पता है थोड़े बारे, उन्हूं हरेक बच्चे की हुंदी है फिक्र हुंदी है। तो चलो जी करते हैं आप स्टार्ट अज की क्लास बहुत वधिया ढंग दे नाल। गल करते हैं तुहाडे सामने दो शब्द लिखे गए हैं राजे, धातु ते कार दंतक। हुण कई किताबां वाले बेचारे इन्ने भोले है उन्होंने कार दंतक नूं किरदंत लिखता, किरदंत लिखता, जिहड़ा कि गलत वर्ड है, गलत शब्द है, ठीक है। हुण धातु ते कार दंतक हुंदे की है राजे, ये कित्थे वरते जांदे है, इन्हां दा मतलब कि पेपर दे विच की यूज है। हुण पेपर दे विच क्वेश्चन आउंदा लेकिन इहदा डायरेक्ट क्वेश्चन नहीं आउंदा, थोड़ा जिहा ऐ कह सकदे आ बैकएंड ते कम करदे आ। हुण धातु की हुंदा है, कार दंतक की हुंदा है, 101% तुहानूं समझ आ जाऊगा जदों मैं एक दो गल्लां दसूंगा। धातु पढ़न तो पहला तुसीं क्रिया पढ़ी होनी बहुत जरूरी है राजे, क्योंकि क्रिया तो बिना तुहानूं इह चीज़ समझ नहीं आऊगी। हुण आपां क्रिया की हुंदी है, आपां क्रिया हुंदी है कि आपां क्रिया किहनूं कहिंदे आ, मैं रोटी खा रहा हाँ, मैं पढ़ रहा हाँ, मैं सो रहा हाँ, मैं जा रहा हाँ, मैं आ रहा हाँ, मैं नहा रहा हाँ, जो मर्जी कह लो, जिहड़े इहदे विच खा रहा, सो रहा, नहा रहा, जा रहा, ये सारिया की हुंदियां राजे, क्रियावां हुंदियां, ठीक है। जो आपां कोई कम करदे हाँ, हुण जिहड़ी चीज़ प्रगट कर रही हुंदी राजे, उह क्रिया हुंदी है, इह तुहानूं सारिआं नूं पता है। हुण जिहड़ी क्रिया हुंदी है राजे, उह किते ना किते तां निकल के आई हुंदी है ना, जिहड़ी आपां क्रिया लिखदे हाँ उह किते ना किते शब्द तों तां बणी होऊगी, किथे शब्द तों बणी होऊगी, उहदा रूप की है, उह कित्थों बण के आई है, बस उहनूं की कह दिंदे आ, धातु कह दिंदे आ, ठीक है। हुण जिवें मान लो मैं एक क्रिया कह देवां, ठीक है जी, मैं जिवें कुछ क्रिया लिख रहा है, मैं लिख देवां कि जांदा है, जावांगा, जा रहा हाँ, ठीक है। ये कितना कितना निकल के आए हुए शब्द ने, ये सारिया क्रियावां ने, ते जिहड़े शब्द निकल के आईआं राजे वो इहदा रूट वर्ड होगा, उस रूट वर्ड नूं आपां की कह दिंदे आ पंजाबी दे विच, धातु कह दिंदे आ, ठीक है। थोड़ा जिहा समझ आ गया धातु हुंदा की है, कोई गल नहीं, जे नहीं समझ आया अगे मैं एग्जाम्पलां दसूंगा, उत्थों बहुत वधिया ढंग नाल समझ आ जाऊंगा। कहण दा मतलब जिहड़ा क्रियावां दे जिहड़े शब्द हुंदे आ, उह जिहड़े शब्दां तों बण के आउंदे आ,
ਜਾਂ ਜਿਹੜਾ ਉਹਨਾਂ ਦਾ ਰੂਟ ਹੁੰਦਾ ਹੈ ਉਸ ਰੂਟ ਨੂੰ ਕਹਿ ਦਿੰਦੇ ਆਪਾਂ ਧਾਤੂ। ਠੀਕ ਹੈ, ਤਾਂ ਆਪਾਂ ਇੱਕ ਵਾਰੀ ਇਹਦੀ ਡੈਫੀਨੇਸ਼ਨ ਪੜ੍ਹਦੇ ਹਾਂ ਰਾਜੇ। ਕਹਿੰਦਾ ਜਿਵੇਂ ਕਿ ਆਪਾਂ ਸਾਰੇ ਕਿਰਿਆਵਾਂ ਦੇ ਬਾਰੇ ਪੜ੍ਹ ਚੁੱਕੇ ਹਾਂ, ਕਿਰਿਆ ਦੇ ਵੱਖਰੇ ਵੱਖਰੇ ਰੂਪ ਆਪਣੇ ਸਾਹਮਣੇ ਨਜ਼ਰ ਆਉਂਦੇ ਆ, ਜਿਵੇਂ ਜਾਣਾ, ਜਾਵਾਂਗਾ, ਜਾਂਦਾ ਹੈ, ਖਾਂਦਾ ਹੈ, ਸੌਂਦਾ ਹੈ, ਪੀਂਦਾ ਹੈ, ਇਹ ਸਾਰੀਆਂ ਕੀ ਹੁੰਦੀਆਂ ਰਾਜੇ? ਕਿਰਿਆਵਾਂ ਹੁੰਦੀਆਂ। ਹੁਣ ਕਿਰਿਆ ਦਾ ਮੂਲ ਜਿੱਥੋਂ ਸ਼ੁਰੂ ਹੁੰਦਾ ਹੈ, ਮਤਲਬ ਕਿਰਿਆ ਜਿੱਥੋਂ ਬਣੀ ਹੈ, ਕਿਹੜੇ ਸ਼ਬਦ ਤੋਂ ਬਣੀ ਹੈ, ਉਸ ਸ਼ਬਦ ਨੂੰ ਕੀ ਕਹਿ ਦਾਂਗੇ ਆਪਾਂ? ਧਾਤੂ ਕਹਿ ਦਾਂਗੇ। ਹੁਣ ਜਿਵੇਂ ਕੀ ਹੈ, ਜਾ ਸ਼ਬਦ ਹੈ, ਜਾ ਤੋਂ ਕੀ ਬਣ ਜੂਗਾ? ਜਾਂਦਾ, ਜਾਣਾ, ਜਾ ਰਿਹਾ, ਜਾਵਾਂਗਾ। ਠੀਕ ਹੈ, ਇਹ ਸਾਰੇ ਸ਼ਬਦ ਕਿੱਥੋਂ ਬਣੇ ਰਾਜੇ? ਜਾ ਤੋਂ ਬਣੇ ਆ। ਹੁਣ ਖਾ ਤੋਂ ਕੀ ਬਣੂਗਾ? ਖਾਂਦਾ ਹਾਂ, ਖਾ ਰਿਹਾ ਹਾਂ, ਖਾਵਾਂਗਾ। ਪੜ ਤੋਂ ਕੀ ਬਣੂਗਾ? ਪੜਾਉਂਦਾ ਹਾਂ, ਪੜ ਰਿਹਾ ਹਾਂ, ਪੜਾਂਗਾ। ਕਹਿਣ ਦਾ ਮਤਲਬ ਜਿਹੜੇ ਆ ਜਾ ਹੋ ਗਿਆ, ਖਾ ਹੋ ਗਿਆ, ਪੜ ਹੋ ਗਿਆ ਰਾਜੇ, ਇਹ ਸਾਰੇ ਕੀ ਨੇ? ਆਪਣੇ ਧਾਤੂ ਨੇ। ਠੀਕ ਹੈ, ਤਾਂ ਧਾਤੂਆਂ ਤੋਂ ਕੀ ਬਣ ਜਾਂਦੀ ਹੈ ਅੱਗੇ? ਕਿਰਿਆਵਾਂ ਬਣ ਜਾਂਦੀਆਂ। ਹੁਣ ਮੈਂ ਜੇ ਗੱਲ ਕਰਾਂ ਦਾ ਧਾਤੂ ਦੀ, ਹੁਣ ਦਾ ਕੀ ਇੱਕ ਧਾਤੂ ਹੈ, ਹੁਣ ਦਾ ਤੋਂ ਕੀ ਬਣ ਸਕਦਾ ਰਾਜੇ? ਦਿੰਦਾ, ਦੇਣਾ, ਦਾਨੀ, ਦਾਨ, ਜਿਹੜੇ ਸ਼ਬਦ ਬਣ ਰਹੇ ਆ ਰਾਜੇ, ਇਹ ਕੀ ਬਣ ਰਹੇ ਨੇ ਅੱਗੇ ਜਾ ਕੇ? ਇਹ ਤੋਂ ਧਾਤੂ ਤੋਂ ਸ਼ਬਦ ਬਣ ਰਹੇ ਨੇ। ਹੁਣ ਤੁਸੀਂ ਇਹ ਨਾ ਦਿਮਾਗ 'ਚ ਬਿਠਾ ਲਿਓ ਕਿ ਧਾਤੂ ਤੋਂ ਸਿਰਫ ਕਿਰਿਆ ਬਣਦੀ ਹੈ। ਨਹੀਂ, ਮੈਂ ਤਾਂ ਕਿਰਿਆ ਦੀ ਐਗਜ਼ਾਮਪਲ ਤਾਂ ਦੱਸੀ ਆ, ਤੁਹਾਨੂੰ ਸਮਝ ਆ ਜਾਊਗਾ ਸੌਖਾ। ਕਿਰਿਆਵਾਂ ਵੀ ਬਣਦੀਆਂ ਨੇ, ਨਵੇਂ ਸ਼ਬਦ ਵੀ ਉਤਪੰਨ ਹੁੰਦੇ ਨੇ। ਠੀਕ ਹੈ, ਜਿਹੜੇ ਸ਼ਬਦ ਤੋਂ ਨਵੇਂ ਸ਼ਬਦ ਬਣਦੇ ਆ ਜਾਂ ਜਿਹੜੇ ਸ਼ਬਦ ਤੋਂ ਨਵੇਂ ਕਿਰਿਆਵਾਂ ਦੇ ਸ਼ਬਦ ਬਣਦੇ, ਉਹਨੂੰ ਆਪਾਂ ਧਾਤੂ ਕਹਿ ਦਿੰਦੇ ਆ। ਤੁਹਾਨੂੰ ਯਾਦ ਹੋਊਗਾ ਮੈਂ ਪਹਿਲਾਂ ਇੱਕ ਵੀਡੀਓ 'ਚ ਕਰਾਇਆ ਸੀਗਾ, ਮੂਲ ਸ਼ਬਦ ਕਰਾਏ ਸੀਗੇ, ਰਚਿਤ ਸ਼ਬਦ ਕਰਾਏ ਸੀਗੇ, ਬਸ ਉਹਦੇ ਵਰਗੀ ਮਿਲਦੀ ਜੁਲਦੀ ਇਹ ਜਿਹੜੀ ਹੈਗੀ ਹੈ, ਇਹ ਚੀਜ਼ ਹੈ, ਬਿਲਕੁਲ ਮਿਲਦਾ ਟੌਪਿਕ ਉਹਦੇ ਵਰਗੂ। ਠੀਕ ਹੈ, ਤਾਂ ਰੂਟ ਸਮਝ ਆ ਗਿਆ, ਧਾਤੂ ਕੀ ਹੁੰਦਾ ਇਹ ਸਮਝ ਆ ਗਿਆ। ਤਾਂ ਨੈਕਸਟ ਆਪਾਂ ਗੱਲ ਕਰਦੇ ਹਾਂ, ਹੁਣ ਅਗਲੀ ਗੱਲ ਦੀ ਗੱਲ ਕਰਦੇ ਹਾਂ, ਧਾਤੂ ਤੋਂ ਬਾਅਦ ਆਪਾਂ ਪੜ੍ਹਦੇ ਹਾਂ ਨੈਕਸਟ ਧਾਤੂ ਦੀਆਂ ਕਿਸਮਾਂ। ਹੁਣ ਧਾਤੂ ਦੀਆਂ ਕਿਸਮਾਂ ਜਿਹੜੀਆਂ ਹੈਗੀਆਂ ਰਾਜੇ, ਆਪਾਂ ਵੈਸੇ ਆਪਾਂ ਅੱਗੇ ਮੂਲ ਸ਼ਬਦ ਤੇ ਰਚਿਤ ਸ਼ਬਦ ਪੜ੍ਹ ਕੇ ਆਏ ਹਾਂ, ਉਵੇਂ ਆਪਾਂ ਧਾਤੂ ਦੇ ਬਾਰੇ ਪੜ੍ਹਾਂਗੇ। ਹੁਣ ਸ਼ਬਦ ਤੇ ਧਾਤੂ ਦੇ ਵਿੱਚ ਥੋੜਾ ਜਿਹਾ ਫਰਕ ਹੈ। ਠੀਕ ਹੈ, ਤਾਂ ਧਾਤੂ ਬਾਰੇ ਪਤਾ ਲੱਗ ਗਿਆ ਆਪਾਂ ਨੂੰ। ਨੈਕਸਟ ਆਪਾਂ ਗੱਲ ਕਰਦੇ ਹਾਂ ਜੀ ਇਹਦੀਆਂ ਟਾਈਪਸ ਦੇ ਬਾਰੇ। ਹੁਣ ਪਹਿਲਾ ਜਿਹੜਾ ਧਾਤੂ ਹੁੰਦਾ ਰਾਜੇ, ਉਹਨੂੰ ਕਹਿ ਦਿੰਦੇ ਆ ਮੂਲ ਧਾਤੂ, ਤੇ ਅਗਲਾ ਧਾਤੂ ਜਿਹੜਾ ਹੁੰਦਾ ਉਹਨੂੰ ਕਹਿ ਦਿੰਦੇ ਆ ਰਚਿਤ ਧਾਤੂ। ਠੀਕ ਹੈ, ਹੁਣ ਮੂਲ ਦੇਖੋ, ਮੂਲ ਦਾ ਮਤਲਬ ਹੁੰਦਾ ਜਿਹੜਾ ਆਪਣੇ ਆਪ ਦੇ ਵਿੱਚ ਸਾਰਥਕ ਹੁੰਦਾ, ਜਿਹਦਾ ਆਪਣੇ ਆਪ ਦੇ ਵਿੱਚ ਮੀਨਿੰਗ ਹੁੰਦਾ। ਕਹਿਣ ਦਾ ਮਤਲਬ ਜਿਹਨੂੰ ਕਿਸੇ ਦੀ ਸਹਾਇਤਾ ਦੀ ਜ਼ਰੂਰਤ ਨਹੀਂ ਪੈਂਦੀ, ਉਹ ਆਪਣੇ ਆਪ ਦੇ ਵਿੱਚ 100% ਹੁੰਦਾ। ਹੁਣ ਦੇਖੋ, ਕਹਿੰਦਾ ਜੀ ਜਿਹੜਾ ਧਾਤੂ ਕਿਸੇ ਹੋਰ ਸ਼ਬਦ ਤੋਂ ਨਾ ਬਣਿਆ ਹੋਵੇ, ਉਸ ਦੀ ਉਤਪਤੀ ਕੀ ਹੁੰਦੀ ਹੈ ਜੀ? ਆਪਣੇ ਆਪ ਦੇ ਵਿੱਚੋਂ ਹੀ ਹੁੰਦੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਉਹ ਆਪਣੇ ਆਪ ਦੇ ਵਿੱਚ ਕੀ ਹੁੰਦਾ ਰਾਜੇ? ਸਾਰਥਕ ਹੁੰਦਾ, ਉਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੁੰਦੀ ਪੂਰਾ ਹੋਣ ਵਾਸਤੇ, ਤਾਂ ਉਹਨੂੰ ਆਪਾਂ ਕਹਿ ਦਾਂਗੇ ਜੀ ਮੂਲ ਧਾਤੂ ਕਹਿ ਦਾਂਗੇ। ਜਿਵੇਂ ਕਿ ਸੁਣ ਸ਼ਬਦ ਹੋ ਗਿਆ, ਪੜ ਸ਼ਬਦ ਹੋ ਗਿਆ, ਲਿਖ ਹੋ ਗਿਆ, ਗਾ ਹੋ ਗਿਆ, ਗਿਣ ਹੋ ਗਿਆ। ਹੁਣ ਇਹ ਸ਼ਬਦ ਆਪਣੇ ਆਪ ਦੇ ਵਿੱਚ ਪੂਰੇ ਨੇ, ਇਹ ਕਿਸੇ ਤੋਂ ਨਹੀਂ ਬਣੇਗੇ, ਇਹ ਆਪਣੇ ਆਪ ਦੇ ਵਿੱਚ ਕੀ ਨੇ? ਰੂਟ ਵਰਡ ਨੇ। ਠੀਕ ਹੈ, ਰੂਟ ਧਾਤੂ ਨੇ, ਮੂਲ ਧਾਤੂ ਨੇ। ਠੀਕ ਹੈ ਜੀ, ਤਾਂ ਕਲੀਅਰ ਆ ਗਿਆ ਜੀ ਮੂਲ ਧਾਤੂ ਕੀ ਹੁੰਦਾ ਹੈ। ਹੁਣ ਅਗਲੀ ਆਪਾਂ ਗੱਲ ਕਰੀਏ ਰਚਿਤ ਧਾਤੂ। ਰਚਿਤ ਦਾ ਮਤਲਬ ਕੀ ਹੁੰਦਾ? ਰਚਨਾ ਕਰਨਾ। ਰਚਿਤ ਦਾ ਮਤਲਬ ਕੀ ਹੁੰਦਾ? ਰਚਨਾ ਕਰਨਾ। ਰਚਨਾ ਕਦੋਂ ਹੋਊਗੀ? ਕਿਸੇ ਨਾ ਕਿਸੇ ਚੀਜ਼ ਤੋਂ ਰਚਨਾ ਹੋਊਗੀ। ਤਾਂ ਸਮਝ ਲਓ ਵੀ ਜਿਹੜੇ ਮੂਲ ਧਾਤੂ ਤੋਂ ਅੱਗੇ ਜਿਹੜੇ ਸ਼ਬਦ ਬਣਦੇ ਆ ਰਾਜੇ, ਉਹ ਹੋ ਜਾਂਦੇ ਆ ਰਚਿਤ ਧਾਤੂ ਹੋ ਜਾਂਦੇ ਆ। ਤਾਂ ਕਹਿੰਦਾ ਜੀ ਜਦੋਂ ਮੂਲ ਧਾਤੂ ਦੀ ਵਰਤੋਂ ਕਰਕੇ ਆਪਾਂ ਹੋਰ ਧਾਤੂ ਬਣਾਉਂਦੇ ਆ ਜਾਂ ਹੋਰ ਧਾਤੂ ਬਣਾਏ ਜਾਂਦੇ ਆ ਰਾਜੇ, ਉਹਨਾਂ ਨੂੰ ਕੀ ਕਹਿ ਦਾਂਗੇ ਆਪਾਂ? ਰਚਿਤ ਧਾਤੂ ਕਹਿ ਦਾਂਗੇ। ਜਿਵੇਂ ਕਿ ਸੁਣਾ, ਸੁਣ ਤੋਂ ਕੀ ਬਣ ਗਿਆ? ਸੁਣਾ। ਪੜ ਤੋਂ ਕੀ ਬਣ ਗਿਆ? ਪੜਾ। ਲਿਖ ਤੋਂ ਕੀ ਬਣ ਗਿਆ? ਲਿਖਾ। ਗਿਣ ਤੋਂ ਕੀ ਬਣ ਗਿਆ? ਗਣਾ। ਕਰ ਤੋਂ ਬਣ ਗਿਆ? ਕਰਾ। ਠੀਕ ਹੈ ਜੀ, ਤਾਂ ਇਹ ਜ਼ਰੂਰੀ ਨਹੀਂ ਹੈਗਾ, ਦੇਖੋ ਜਿਹੜੇ ਰਚਿਤ ਧਾਤੂ ਹੈਗੇ ਆ ਇਹਨਾਂ ਦੀਆਂ ਅੱਗੇ ਅਗਰ ਆਪਾਂ ਡੀਪਲੀ ਗੱਲ ਕਰੀਏ, ਪੜ ਤੋਂ ਪੜਾ ਬਣ ਗਿਆ, ਪੜ ਪੜਾ ਤੋਂ ਪੜਾਉਣਾ ਬਣ ਜੂਗਾ। ਠੀਕ ਹੈ ਜੀ, ਲਿਖ ਤੋਂ ਲਿਖਾ ਬਣ ਗਿਆ, ਲਿਖਾ ਤੋਂ ਲਿਖਾਉਣਾ ਵੀ ਬਣ ਸਕਦਾ ਹੈ, ਗਿਣ ਤੋਂ ਗਣਾ, ਗਣਾ ਤੋਂ ਗਣਾਉਣਾ ਵੀ ਬਣ ਸਕਦਾ ਹੈ। ਕਹਿਣ ਦਾ ਮਤਲਬ ਕਿ ਰਚਿਤ ਧਾਤੂ ਜਿਹੜੇ ਹੈਗੇ ਆ ਉਹ ਅੱਗੇ ਜਾ ਕੇ ਫਰਦਰ ਹੋਰ ਨੈਕਸਟ ਟਾਈਪ ਦੇ ਵਿੱਚ ਕੀ ਹੋ ਜਾਂਦੇ ਆ? ਕਨਵਰਟ ਹੋ ਜਾਂਦੇ ਆ। ਤਾਂ ਤੁਹਾਨੂੰ ਸਮਝ ਆ ਗਿਆ ਬਸ ਰਚਿਤ ਧਾਤੂ ਹੁੰਦਾ ਕੀ ਆ, ਮੂਲ ਧਾਤੂ ਕੀ ਹੁੰਦਾ। ਕਹਿੰਦਾ ਜਿਹੜੇ ਰਚਿਤ ਧਾਤੂ ਹੁੰਦੇ ਰਾਜੇ, ਹਮੇਸ਼ਾ ਕਹਿੰਦੇ ਕੋਈ ਨਾ ਕੋਈ ਜੋੜ ਤੋੜ ਕਰਕੇ ਬਣਾਏ ਜਾਂਦੇ ਆ। ਕਹਿਣ ਦਾ ਮਤਲਬ ਕਿਸੇ ਸ਼ਬਦਾਂ ਨੂੰ, ਦੋ ਸ਼ਬਦਾਂ ਨੂੰ ਜੋੜ ਕੇ ਜਾਂ ਕਿਸੇ ਇੱਕ ਸ਼ਬਦ ਨੂੰ ਤੋੜ ਕੇ ਬਣਾਏ ਜਾਂਦੇ ਆ। ਜਿਹੜੇ ਇਹਨਾਂ ਦੇ ਜੋੜ ਤੋੜ ਦੇ ਢੰਗ ਹੁੰਦੇ ਰਾਜੇ, ਉਹ ਵੱਖਰੇ ਵੱਖਰੇ ਹੁੰਦੇ ਆ। ਠੀਕ ਹੈ, ਆਪਾਂ ਵੱਖਰੇ ਵੱਖਰੇ ਢੰਗ ਨਾਲ ਕਿਸੇ ਸ਼ਬਦ ਨੂੰ ਜੋੜ ਵੀ ਸਕਦੇ ਆ, ਤੋੜ ਵੀ ਸਕਦੇ ਆ। ਤੁਸੀਂ ਅਗੇਤਰ ਪਿਛੇਤਰ ਪੜ੍ਹੇ ਆ। ਹੁਣ ਕਿਸੇ ਸ਼ਬਦ ਦੇ ਅੱਗੇ ਆਪਾਂ ਕੋਈ ਸ਼ਬਦ ਲਾ ਦਈਏ, ਉਹ ਅਗੇਤਰ ਬਣ ਜਾਂਦਾ ਹੈ। ਕਿਸੇ ਦੇ ਪਿੱਛੇ ਕੋਈ ਸ਼ਬਦ ਲਾ ਦਈਏ, ਉਹ ਪਿਛੇਤਰ ਬਣ ਜਾਂਦਾ ਹੈ। ਤਾਂ ਕਹਿਣ ਦਾ ਮਤਲਬ ਇੱਕ ਰਚਿਤ ਜਿਹੜਾ ਆਪਾਂ ਸ਼ਬਦ ਬਣਾ ਰਹੇ ਹਾਂ, ਉਹਨੂੰ ਬਣਾਉਣ ਦੇ ਵੱਖਰੇ ਵੱਖਰੇ ਢੰਗ ਹੈ। ਹੁਣ ਜਿਵੇਂ ਆਪਾਂ ਸਮਾਸੀ ਸ਼ਬਦ ਬਣਾ ਲੈਂਦੇ ਹਾਂ, ਖਾਣਾ ਪੀਣਾ, ਰਾਤ ਦਿਨ, ਹੈ ਸ਼ਬਦ ਵੱਖਰੇ ਵੱਖਰੇ ਨੇ, ਪਰ ਆਪਾਂ ਕੀ ਬਣਾ ਲਿਆ? ਇੱਕ ਸਿੰਗਲ ਸ਼ਬਦ ਬਣਾ ਲਿਆ। ਤਾਂ ਉਵੇਂ ਰਾਜੇ ਇਹਨੂੰ ਬਣਾਉਣ ਦੇ ਕੀ ਨੇ? ਵੱਖਰੇ ਵੱਖਰੇ ਢੰਗ ਨੇ। ਤਾਂ ਇਹਨਾਂ ਢੰਗਾਂ ਦੇ ਉੱਪਰ ਕਹਿ ਸਕਦੇ ਹਾਂ ਜਾਂ ਇਸੇ ਆਧਾਰ ਦੇ ਉੱਪਰ ਜਿਹੜੇ ਰਚਿਤ ਧਾਤੂ ਹੁੰਦੇ ਆ ਉਹਨਾਂ ਦੀ ਕੁਝ ਕਿਸਮਾਂ ਦੇ ਵਿੱਚ ਵੰਡਿਆ ਗਿਆ। ਹੁਣ ਰਚਿਤ ਧਾਤੂ ਦੀਆਂ ਕਿਹੜੀਆਂ ਕਿਹੜੀਆਂ ਕਿਸਮਾਂ ਨੇ ਰਾਜੇ? ਇਹ ਬਹੁਤ ਜ਼ਿਆਦਾ ਮਹੱਤਵਪੂਰਨ ਆ ਤੁਹਾਡੇ ਵਾਸਤੇ। ਤਾਂ ਪੜ੍ਹਦੇ ਹਾਂ ਆਪਾਂ ਨੈਕਸਟ ਰਚਿਤ ਧਾਤੂ ਦੀਆਂ ਕਿਸਮਾਂ। ਹੁਣ ਰਚਿਤ ਧਾਤੂ ਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਧਾਤੂ ਆਉਂਦਾ ਰਾਜੇ, ਉਹਨੂੰ ਕਹਿ ਦਿੰਦੇ ਆ ਨਾਮ ਧਾਤੂ। ਠੀਕ ਹੈ, ਨਾਮ। ਨਾਮ ਤੋਂ ਕਲੀਅਰ ਕੀ ਹੋ ਗਿਆ ਆਪਾਂ ਨੂੰ? ਨਾ
ਕਹਿੰਦਾ ਜਦੋਂ ਕਿਸੇ ਨਾਭ ਜਾਂ ਨਾਮ ਦੀ ਮਦਦ ਦੇ ਨਾਲ ਕਿਸੇ ਧਾਤੂ ਦੀ ਰਚਨਾ ਕਰਦੇ ਹਾਂ ਉਸ ਨੂੰ ਨਾਮ ਧਾਤੂ ਕਹਿੰਦੇ ਆ। ਠੀਕ ਹੈ, ਨਾਮ ਧਾਤੂ ਤੁਹਾਨੂੰ ਪਤਾ ਹੀ ਹੈ, ਜਦੋਂ ਆਪਾਂ ਕਿਸੇ ਨਾਭ ਦੀ ਜਾਂ ਕਿਸੇ ਨਾਮ ਦੀ ਮਦਦ ਦੇ ਨਾਲ ਕੋਈ ਧਾਤੂ ਕ੍ਰੀਏਟ ਕਰ ਰਹੇ ਹਾਂ, ਹੈਗਾ ਤਾਂ ਇਹ ਕੀ ਹੈ, ਇੱਕ ਤਰ੍ਹਾਂ ਦਾ ਰਚਿਤ ਧਾਤੂ ਹੈ। ਠੀਕ ਹੈ, ਮੂਲ ਧਾਤੂ ਨਹੀਂ ਹੈਗਾ, ਇਹ ਰਚਿਤ ਧਾਤੂ ਹੈ, ਪਰ ਜਿਹੜਾ ਆਪਾਂ ਮੂਲ ਧਾਤੂ ਵਰਤ ਰਹੇ ਹਾਂ ਉਹ ਜਾਂ ਤਾਂ ਕੋਈ ਨਾਭ ਵਰਤਾਂਗੇ ਜਾਂ ਫਿਰ ਕੋਈ ਨਾਮ ਵਰਤਾਂਗੇ, ਤਾਂ ਉਹਨੂੰ ਕੀ ਕਹਿ ਦਾਂਗੇ ਆਪਾਂ, ਰਚਿਤ ਨਾਮ ਧਾਤੂ ਕਹਿ ਦਾਂਗੇ। ਜਿਵੇਂ ਕਿ ਕੰਮ ਤੋਂ ਕੀ ਬਣਾਵਾਂਗੇ ਆਪਾਂ, ਕਮਾਉਣਾ, ਪੜ੍ਹ ਤੋਂ ਕੀ ਆ, ਪੜਵਾਉਣਾ। ਠੀਕ ਹੈ ਜੀ, ਕਰ ਤੋਂ ਕਰਵਾਉਣਾ, ਤਾਂ ਇਹ ਸਾਰੇ ਜਿਹੜੇ ਸ਼ਬਦ ਹੋਣਗੇ ਰਾਜੇ ਕੀ ਬਣ ਜਾਣਗੇ, ਆਪਣੇ ਨਾਮ ਧਾਤੂ ਬਣ ਜਾਣਗੇ। ਆਈ ਹੋਪ ਤੁਹਾਨੂੰ ਇਹ ਵੀ ਕਲੀਅਰ ਹੋ ਗਿਆ ਹੋਊਗਾ। ਅੱਗੇ ਗੱਲ ਕਰਦੇ ਹਾਂ ਜੀ ਨਕਲ ਧਾਤੂ ਜਾਂ ਨਕਲੀ ਧਾਤੂ। ਹੁਣ ਦੇਖੋ ਨਾਮ ਤੋਂ ਹੀ ਕਲੀਅਰ ਹੈ, ਨਕਲ ਇਹ ਹੁਣ ਕਿਸੇ ਦੀ ਨਕਲ ਕਰੂਗਾ, ਕਹਿਣ ਦਾ ਮਤਲਬ ਅਜਿਹੇ ਧਾਤੂ ਸ਼ਬਦ ਹੁੰਦੇ ਆ ਜਿਹੜੇ ਹੁੰਦੇ ਤਾਂ ਕੀ ਹੈ, ਇੱਕ ਤਰ੍ਹਾਂ ਦੇ ਰਚਿਤ ਹੁੰਦੇ ਨੇ, ਲੇਕਿਨ ਉਹ ਆਪਣੇ ਆਪ ਨੂੰ ਪ੍ਰਟੈਂਡ ਇਦਾਂ ਕਰਦੇ ਆ, ਆਪਣੇ ਆਪ ਨੂੰ ਸ਼ੋਅ ਇਦਾਂ ਕਰਦੇ ਆ ਕਿ ਅਸੀਂ ਤਾਂ ਮੂਲ ਧਾਤੂ ਆ, ਅਸੀਂ ਤਾਂ ਆਪਣੇ ਆਪ ਦੇ ਵਿੱਚ ਪੂਰੇ ਆ। ਹੁਣ ਕਈ ਤੁਹਾਨੂੰ ਦੁਨੀਆਦਾਰੀ ਦੇ ਵਿੱਚ ਬੰਦੇ ਮਿਲਦੇ ਹੋਣਗੇ, ਉਹ ਕਿਸੇ ਦੀ ਮਦਦ ਦੇ ਨਾਲ ਕੀ ਹੋਣਗੇ, ਅੱਗੇ ਆਏ ਹੋਣਗੇ, ਸਕਸੈਸ ਉਹਨਾਂ ਨੂੰ ਮਿਲੀ ਹੋਊਗੀ, ਪਰ ਉਹ ਕਹਿਣਗੇ ਅਸੀਂ ਤਾਂ ਆਪਣੇ ਆਪ ਦੇ ਵਿੱਚ ਸਕਸੈਸ ਸਾਨੂੰ ਮਿਲੀ, ਅਸੀਂ ਆਪਣੇ ਆਪ ਦੇ ਵਿੱਚ ਪੂਰੇ ਆ, ਪਰ ਉਹ ਕੀ ਹੈ, ਇੱਕ ਤਰ੍ਹਾਂ ਦੇ ਨਕਲੀ ਬੰਦੇ ਹੁੰਦੇ ਆ। ਤਾਂ ਸੇਮ ਦੇਖੋ, ਕਹਿੰਦਾ ਜੋ ਸ਼ਬਦ ਧਾਤੂ ਨਾ ਹੁੰਦੇ ਹੋਏ ਆਪਣੇ ਆਪ ਨੂੰ ਧਾਤੂ ਦੇ ਵਾਂਗ ਦਰਸਾਉਂਦੇ ਆ ਜਾਂ ਦਰਸਾਉਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਨੂੰ ਆਪਾਂ ਕੀ ਕਹਾਂਗੇ ਰਾਜੇ, ਨਕਲ ਜਾਂ ਫਿਰ ਨਕਲੀ ਧਾਤੂ ਕਹਾਂਗੇ। ਹੁਣ ਜਿਵੇਂ ਕਿ ਲਿਖ ਤੋਂ ਲਿਖਾ, ਲਿਖ ਤੋਂ ਕੀ ਸ਼ਬਦ ਬਣ ਰਿਹਾ ਰਾਜੇ, ਲਿਖਾ ਸ਼ਬਦ ਬਣ ਰਿਹਾ, ਜਿਹੜਾ ਕਿ ਇੱਕ ਨਕਲੀ ਧਾਤੂ ਹੈ। ਕਿਉਂ, ਹੁਣ ਤੁਸੀਂ ਕਹੋਗੇ ਸਰ ਜੀ ਲਿਖ ਤੋਂ ਲਿਖਾ ਤਾਂ ਬਣ ਗਿਆ, ਰਚਿਤ ਬਣ ਗਿਆ, ਰਚਿਤ ਤਾਂ ਹੈਗਾ ਆਪਾਂ ਨੂੰ ਪਤਾ ਹੈ ਰਚਿਤ ਹੈ, ਪਰ ਲਿਖਾ ਕਹਿੰਦਾ ਜੀ ਮੈਂ ਤਾਂ ਆਪਣੇ ਆਪ ਦੇ ਵਿੱਚ ਕੀ ਹਾਂ, ਇੱਕ ਤਰ੍ਹਾਂ ਦਾ ਮੂਲ ਧਾਤੂ ਆ। ਕਿਉਂ, ਕਿਉਂਕਿ ਲਿਖਾ ਕਹਿੰਦਾ ਮੇਰੇ ਤੋਂ ਇੱਕ ਸ਼ਬਦ ਬਣ ਰਿਹਾ, ਲਿਖਵਾਉਣਾ ਜਾਂ ਲਿਖਾਉਣਾ, ਤਾਂ ਕਹਿੰਦਾ ਜੀ ਮੈਂ ਤਾਂ ਮੂਲ ਧਾਤੂ ਸੀਗਾ, ਮੇਰੇ ਤੋਂ ਜਿਹੜਾ ਸ਼ਬਦ ਬਣ ਰਿਹਾ ਉਹ ਰਚਿਤ ਹੈ। ਪਰ ਆਪਾਂ ਜੇ ਧਿਆਨ ਨਾਲ ਦੇਖੀਏ ਤਾਂ ਇਹ ਆਪਣੇ ਆਪ ਦੇ ਵਿੱਚ ਕੀ ਹੈ, ਇੱਕ ਤਰ੍ਹਾਂ ਦਾ ਮੂਲ ਧਾਤੂ ਨਹੀਂ ਹੈਗਾ, ਇਹ ਰਚਿਤ ਧਾਤੂ ਹੈ, ਪਰ ਇਹ ਆਪਣੇ ਆਪ ਨੂੰ ਮੂਲ ਧਾਤੂ ਖਵਾਉਣ ਦੀ ਕੋਸ਼ਿਸ਼ ਕਰਦਾ ਹੈ। ਇਸ ਕਰਕੇ ਇਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਨਕਲੀ ਧਾਤੂ ਕਹਿ ਦਿੰਦੇ ਜਾਂ ਫਿਰ ਨਕਲ ਧਾਤੂ ਕਹਿ ਦਿੰਦੇ ਆ। ਗੱਲ ਸਮਝ ਆ ਗਈ ਤੁਹਾਨੂੰ ਕਿ ਲਿਖ ਤੋਂ ਲਿਖਾ ਬਣ ਸਕਦਾ ਸੀਗਾ। ਠੀਕ ਹੈ, ਲਿਖਾ ਕੀ ਇੱਕ ਤਰ੍ਹਾਂ ਦਾ ਨਕਲੀ ਧਾਤੂ ਆ ਜੋ ਅੱਗੇ ਕਿਰਿਆ ਤੇ ਵੀ ਆਪਣਾ ਪ੍ਰਭਾਵ ਪਾਉਂਦਾ ਹੈ। ਜਿਵੇਂ ਲਿਖ ਤੋਂ ਕੀ ਬਣਦਾ, ਲਿਖਣਾ ਬਣਦਾ, ਪਰ ਇਹ ਲਿਖਾ ਤੋਂ ਆਪਾਂ ਲਿਖਵਾਉਣਾ ਬਣਾ ਸਕਦੇ ਹਾਂ, ਲਿਖਵਾ ਤੋਂ ਕੀ ਬਣਾ ਸਕਦੇ ਹਾਂ, ਲਿਖਾਉਣਾ ਬਣਾ ਸਕਦੇ ਹਾਂ ਜਾਂ ਲਿਖਵਾਉਣਾ ਬਣਾ ਸਕਦੇ ਹਾਂ। ਤਾਂ ਇਸ ਕਰਕੇ ਇਹ ਇੱਕ ਮੂਲ ਧਾਤੂ ਨਾ ਹੁੰਦਾ ਹੋਇਆ ਆਪਣੇ ਆਪ ਨੂੰ ਮੂਲ ਧਾਤੂ ਖਵਾਉਣ ਦੀ ਕੋਸ਼ਿਸ਼ ਕਰਦਾ ਹੈ, ਇਸੇ ਕਰਕੇ ਇਹਨੂੰ ਕਿਹਾ ਗਿਆ ਨਕਲ ਧਾਤੂ ਜਾਂ ਫਿਰ ਨਕਲੀ ਧਾਤੂ। ਨੈਕਸਟ ਗੱਲ ਕਰਦੇ ਹਾਂ ਜੀ ਆਪਾਂ, ਅਗਲੀ ਕਿਸਮ ਦੀ ਗੱਲ ਕਰਦੇ ਹਾਂ, ਸੰਯੁਕਤ ਧਾਤੂ। ਸੰਯੁਕਤ ਤੁਹਾਨੂੰ ਮੈਂ ਪਹਿਲਾਂ ਵੀ ਕਰਾਇਆ, ਸੰਯੁਕਤ ਦਾ ਮਤਲਬ ਹੁੰਦਾ ਹੈ ਮਿਸ਼ਰਣ ਜਾਂ ਆਪਾਂ ਕਹਿ ਦਿੰਦੇ ਹਾਂ ਮਿਸ਼ਰਤ, ਜਿਹਦੇ ਵਿੱਚ ਇਹ ਦੋ ਜਾਂ ਦੋ ਤੋਂ ਵੱਧ ਚੀਜ਼ਾਂ ਕੀ ਹੋ ਜਾਣਗੀਆਂ, ਕੰਬਾਈਂਡ ਹੋ ਜਾਣਗੀਆਂ। ਤਾਂ ਕਹਿੰਦਾ ਜਦੋਂ ਆਪਾਂ ਦੋ ਧਾਤੂਆਂ ਨੂੰ ਮਿਲਾ ਕੇ ਇੱਕ ਨਵਾਂ ਸ਼ਬਦ ਉਤਪੰਨ ਕਰਦੇ ਹਾਂ, ਜਦੋਂ ਆਪਾਂ ਦੋ ਧਾਤੂਆਂ ਨੂੰ ਮਿਲਾ ਦਾਂਗੇ ਉਹ ਤੇ ਇੱਕ ਨਵਾਂ ਸ਼ਬਦ ਬਣਾਵਾਂਗੇ, ਉਸ ਸ਼ਬਦ ਨੂੰ ਕੀ ਕਹਿ ਦਾਂਗੇ ਆਪਾਂ, ਸੰਯੁਕਤ ਧਾਤੂ ਕਹਿ ਦਾਂਗੇ। ਜਿਵੇਂ ਕਿ ਆਪਾਂ ਲਿਖ ਤੋਂ ਕੀ ਬਣਾਇਆ ਸੀ, ਲਿਖਾ ਜਾਂ ਲਿਖਿਆ, ਤਾਂ ਆਪਾਂ ਹੁਣ ਕੀ ਬਣਾਉਣਾ, ਇੱਥੇ ਲਿਖਿਆ ਨਹੀਂ ਬਣਾਉਣਾ, ਆਪਾਂ ਕੀ ਕਰਤਾ, ਲਿਖਿਆ ਕਰ, ਆਪਾਂ ਪਿੱਛੇ ਕੀ ਲਾਤਾ ਕਰ, ਗਾਇਆ ਕਰ, ਪੜ੍ਹਿਆ ਕਰ, ਗਾਇਆ ਕਰ, ਪੜ੍ਹਿਆ ਕਰ, ਹਨਾ, ਆਪਾਂ ਹੋਰ ਕੁਛ ਵੀ ਲਿਖ ਸਕਦੇ ਹਾਂ, ਜਿਵੇਂ ਕਹਿ ਸਕਦੇ ਹਾਂ ਕਿ ਕਸਰਤ ਕਰਿਆ ਕਰ, ਕਸਰਤ ਕਰਿਆ ਕਰ। ਕਹਿਣ ਦਾ ਮਤਲਬ ਇਹ ਸਾਰੇ ਜਿਹੜੇ ਸ਼ਬਦ ਹੈਗੇ ਆ ਰਾਜੇ ਤੁਹਾਡੇ ਕੀ ਬਣ ਜਾਣਗੇ, ਸੰਯੁਕਤ ਧਾਤੂ ਬਣ ਜਾਣਗੇ, ਕਿਉਂਕਿ ਇਹ ਇੱਕ ਤੋਂ ਵੱਧ ਸ਼ਬਦਾਂ ਦੇ ਮਿਲਾਪ ਦੇ ਨਾਲ ਬਣੇ ਆ। ਨੈਕਸਟ ਆਪਾਂ ਗੱਲ ਕਰੀਏ ਪ੍ਰੇਰਨਾਰਥਕ ਧਾਤੂ। ਪ੍ਰੇਰਨਾਰਥਕ ਦਾ ਮਤਲਬ ਹੁੰਦਾ, ਜਿਵੇਂ ਤੁਹਾਨੂੰ ਮੈਂ ਸਮਝਾਉਂਦਾ ਰਹਿਣਾ, ਭਾਈ ਮਿਹਨਤ ਕਰੋ, ਆਪਣੀ ਟੈਨਸ਼ਨ ਨਾ ਲਿਆ ਕਰੋ, ਤਿਆਰੀ ਕਰਦੇ ਰਹੋ, ਤੁਹਾਡਾ ਪੇਪਰ ਕਲੀਅਰ ਹੋ ਜਾਊਗਾ। ਆਪਾਂ ਜਿਹੜੇ ਸ਼ਬਦ ਕਿਸੇ ਨੂੰ ਪ੍ਰੇਰਨਾ ਦੇ ਤੌਰ ਤੇ ਵਰਤਦੇ ਹਾਂ, ਜਾਂ ਆਪਾਂ ਐਂ ਕਹਿ ਸਕਦੇ ਹਾਂ ਆਪਾਂ ਖੁਦ ਨਹੀਂ ਕੰਮ ਕਰਨਾ, ਆਪਾਂ ਪ੍ਰੇਰਨਾ ਦੇ ਕੇ ਕਿਸ ਤੋਂ ਕੰਮ ਕਰਵਾਉਣਾ ਹੈ। ਹੁਣ ਤੁਸੀਂ ਪੁਰਾਣੇ ਟਾਈਮ ਤੇ ਸਕੂਲਾਂ ਵਿੱਚ ਦੇਖਦੇ ਹੋਵੋਗੇ, ਜਿਹੜੇ ਮਾਸਟਰ ਹੁੰਦੇ ਸੀ ਨਾ, ਉਹ ਬੱਚਿਆਂ ਤੋਂ ਬਹੁਤ ਕੰਮ ਕਰਵਾਉਂਦੇ ਸੀਗੇ, ਕਿਉਂਕਿ ਸਕੂਲ ਦੇ ਵਿੱਚ ਸਟਾਫ ਨਹੀਂ ਹੁੰਦਾ ਸੀਗਾ। ਬੱਚਿਆਂ ਨੂੰ ਪ੍ਰੇਰਨਾ ਦੇ ਕੇ ਕਹਿ ਦਿੰਦੇ ਸੀ, ਮਾਸਟਰ ਜੀ ਅੱਜ ਸਕੂਲ ਨੂੰ ਸਾਫ਼ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਸਕੂਲ ਵਿੱਚ ਸਫਾਈ ਰੱਖਣੀ ਤੁਹਾਡੀ ਜ਼ਿੰਮੇਵਾਰੀ ਹੈ। ਜਾਂ ਕਹਿ ਸਕਦੇ ਹਾਂ ਆਪਾਂ, ਮਾਸਟਰ ਕੁਰਸੀ ਤੇ ਬਹਿ ਜਾਂਦਾ ਸੀਗਾ, ਇੱਕ ਬੱਚੇ ਨੂੰ ਖੜਾ ਕਰ ਦਿੰਦਾ ਸੀ, ਕਹਿੰਦਾ ਸੀਗਾ ਟੇਬਲ ਬੋਲਦੇ, ਪਹਾੜੇ ਬੋਲਦੇ। ਕਹਿਣ ਦਾ ਮਤਲਬ ਉਹਨੂੰ ਪ੍ਰੇਰਨਾ ਦੇ ਕੇ ਕਹਿੰਦਾ ਸੀਗਾ ਵੀ ਮੈਂ ਕੰਮ ਨਹੀਂ ਕਰਨਾ। ਜਾਂ ਆਪਾਂ ਇੱਕ ਸ਼ਬਦ ਬੋਲਦੇ ਹਾਂ, ਅਧਿਆਪਕ ਨੇ ਬੱਚੇ ਤੋਂ ਪਾਠ ਪੜਵਾਇਆ, ਤਾਂ ਕਹਿਣ ਦਾ ਮਤਲਬ ਅਧਿਆਪਕ ਨੇ ਬੱਚੇ ਤੋਂ ਪਾਠ ਪੜਵਾਇਆ, ਮਤਲਬ ਖੁਦ ਕੰਮ ਨਾ ਕਰਦੇ ਹੋਏ ਕੀ ਤੋਂ ਕੰਮ ਕਰਵਾ ਰਿਹਾ, ਕਿਸੇ ਹੋਰ ਤੋਂ ਕੰਮ ਕਰਵਾ ਰਿਹਾ, ਤਾਂ ਉਹਨੂੰ ਆਪਾਂ ਕਹਿ ਦਾਂਗੇ ਜੀ ਪ੍ਰੇਰਨਾਰਥਕ ਧਾਤੂ। ਤਾਂ ਕਹਿੰਦਾ ਜਦੋਂ ਕਰਤਾ ਖੁਦ ਆਪ ਕੰਮ ਨਾ ਕਰਕੇ ਕਿਸੇ ਤੋਂ ਕੰਮ ਕਰਵਾਉਂਦਾ, ਤਾਂ ਉਸ ਦੀ ਜਗ੍ਹਾ ਤੇ ਜਿਹੜੇ ਸ਼ਬਦਾਂ ਦੀ ਆਪਾਂ ਵਰਤੋਂ ਕਰਦੇ ਹਾਂ ਰਾਜੇ, ਜਿਹੜੇ ਧਾਤੂ ਦੀ ਵਰਤੋਂ ਕਰਦੇ ਉਹਨੂੰ ਕਹਿ ਦਾਂਗੇ ਪ੍ਰੇਰਨਾਰਥਕ ਧਾਤੂ ਕਹਿ ਦਾਂਗੇ। ਜਿਵੇਂ ਆਪਾਂ ਕਹਿ ਦਿੰਦੇ ਹਾਂ ਕਰਵਾਇਆ, ਕਿ ਮਾਸਟਰ ਜੀ ਨੇ ਸਾਰੇ ਬੱਚਿਆਂ ਤੋਂ ਸਕੂਲ ਸਾਫ਼ ਕਰਵਾਇਆ, ਬਣਵਾਇਆ, ਇਹ ਜਿਹੜਾ ਮਕਾਨ ਆ ਸਪੈਸ਼ਲ ਮੈਂ ਇੱਕ ਖਾਸ ਮਿਸਤਰੀ ਤੋਂ ਬਣਵਾਇਆ, ਲਿਖਵਾਇਆ। ਠੀਕ ਹੈ ਜੀ, ਮੈਂ ਕਹਿ ਸਕਦਾ ਕਿ ਉਹਨਾਂ ਨੇ ਮੇਰੇ ਤੋਂ ਬਹੁਤ ਸੋਹਣੀ ਕਵਿਤਾ ਲਿਖਵਾਈ ਜਾਂ ਲਿਖਵਾਇਆ ਜਾਂ ਪਾਠ ਪੜ੍ਹਵਾਇਆ, ਠੀਕ ਹੈ, ਗਵਾਇਆ, ਉਹਨਾਂ ਨੇ ਮੇਰੇ ਤੋਂ ਬਹੁਤ ਅੱਛਾ ਗਾਣਾ ਗਵਾਇਆ, ਜੋ ਮਰਜ਼ੀ ਕਹਿ ਲਓ। ਤਾਂ ਕਹਿਣ ਦਾ ਮਤਲਬ ਜਿੱਥੇ ਕਰਤਾ ਖੁਦ ਨਾ ਕੰਮ ਕਰਦੇ ਹੋਏ
धातु सारा समझ आ गया होगा। धातु हुंदा की है राजे? दो तरह का हुंदा है, मूल धातु हुंदा है, रचित धातु हुंदा है। रचित धातु दे विच आपां की करदे आं, चार किस्मां पढ़नियां राजे, कि नाम धातु पढ़ लिया, नकल धातु पढ़ लिया, संयुक्त धातु पढ़ लिया, प्रेरणार्थक धातु पढ़ लिया। तां हुण तुहानूं कोई चीज़ भुलणी नहीं चाहीदी है, तुहाडे दिमाग दे विच होणी चाहीदी, रट्टा नहीं मारना वी रट्टा मार लांगे पेपर च आए नहीं पुछणगे संयुक्त धातु किहड़ा हैगा, प्रेरणार्थक धातु किहड़ा हैगा, उह तुहानूं कोई वाक दे देणगे, ठीक है, तुसीं आइडेंटिफाई करना होगा। तां रट्टे कदे वी नहीं चलदे हुंदे पेपर दे विच, मैं तुहानूं हमेशा कहिंदा हुंदा, चीज़ नूं समझण दी कोशिश करिया करो, पीडीएफ दे पिछे ना पिया करो। हुण नैक्सट अपना आ गया जी, जिहड़ा मोस्ट इंपोर्टेंट पार्ट हैगा जी, हैगा जी कारदंतक, जिहनूं पार्टिसिपल कह दिंदे आ तुसीं अंग्रेजी दे विच। हुण कारदंतक दे बारे 2015-16 दे विच पेपर दे विच जिहड़ा पंचायत सैक्टर दा पेपर होया सी, उत्थे इक क्वेश्चन आया सीगा, ਉਹ ਕੁਐਸਚਨ ਮੈਂ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਮੈਂ ਕਰਵਾਉਂਗਾ, ਤੁਹਾਡਾ ਆਨਸਰ ਤੁਸੀਂ ਆਪਣੇ ਆਪ ਕਰੋਗੇ, ਕਿਉਂਕਿ ਤੁਸੀਂ ਵੀਡੀਓ ਦੇਖ ਲਈ, ਤੁਹਾਨੂੰ ਇਹ ਚੀਜ਼ ਬਿਲਕੁਲ ਸਮਝ ਆ ਜਾਊਗੀ ਪਿਆਰ ਦੇ ਨਾਲ। ਹੁਣ ਆਪਾਂ ਕਾਰਦੰਤਕ ਹੁੰਦਾ ਕੀ ਹੈ ਇਹ ਮੈਂ ਤੁਹਾਨੂੰ ਬਾਅਦ 'ਚ ਦੱਸਦਾ, ਮਤਲਬ ਕਿਉਂ ਕਿਉਂ ਪਹਿਲਾਂ ਜੇ ਮੈਂ ਤੁਹਾਨੂੰ ਟਾਈਪਸ ਕਰਾਉਣਾ ਹੈ, ਜੋ ਤੁਸੀਂ ਟਾਈਪਸ ਕਰਨੀ ਹੈ ਤੁਹਾਨੂੰ ਕਾਰਦੰਤਕ ਸਮਝ ਆ ਜਾਊਗਾ। ਜੇ ਮੈਂ ਸਿੱਧਾ ਤੁਹਾਨੂੰ ਉਹਦੀ ਡੈਫੀਨੇਸ਼ਨ ਕਰਾਉਣ ਦੀ ਕੋਸ਼ਿਸ਼ ਕਰੂੰਗਾ, ਤੁਹਾਨੂੰ ਕਦੇ ਸਮਝ ਨਹੀਂ ਆਊਗਾ। ਜਦੋਂ ਮੈਂ ਇਹਦੀਆਂ ਟਾਈਪਸ ਕਰਵਾਤੀਆਂ, ਜਿਵੇਂ ਹੁਣ ਭਾਵਾਰਥਕ ਕਾਰਦੰਤਕ ਹੁੰਦਾ, ਭੂਤ ਕਾਰਦੰਤਕ ਹੁੰਦਾ, ਵਰਤਮਾਨ ਹੁੰਦਾ ਤੇ ਪੂਰਵ ਪੂਰਨ ਕਾਰਦੰਤਕ ਹੁੰਦਾ। ਹੁਣ ਜਦੋਂ ਮੈਂ ਇਹ ਕਰਵਾਤਾ, ਤੁਸੀਂ ਆਪਣੇ ਆਪ ਸਮਝੋਗੇ ਵੀ ਕਾਰਦੰਤਕ ਹੁੰਦਾ ਕੀ ਹੈ, ਠੀਕ ਹੈ। ਹੁਣ ਆਪਾਂ ਗੱਲ ਕਰਦੇ, ਤੁਸੀਂ ਨਾ ਅੰਗਰੇਜ਼ੀ ਦੇ ਵਿੱਚ ਪੜ੍ਹਦੇ ਹੋਵੋਗੇ, ਜਿਵੇਂ ਫਸਟ ਡਿਗਰੀ, ਸੈਕੰਡ ਡਿਗਰੀ, ਥਰਡ ਡਿਗਰੀ, ਹੈ ਨਾ, ਗੋ ਵੈਂਟ ਗੋਨ, ਇਸ ਤਰ੍ਹਾਂ ਪੜ੍ਹਦੇ ਹੋ ਨਾ ਤੁਸੀਂ, ਤਾਂ ਬਸ ਉਹੀ ਚੀਜ਼ਾਂ ਨੇ ਬਿਲਕੁਲ, ਤੁਹਾਨੂੰ ਉਹਦੇ ਨਾਲ ਕੋਰਲੇਟ ਵੀ ਕਰਨਾ ਸਿਖਾ ਦੂੰਗਾ, ਕੋਈ ਚੱਕਰ ਨਹੀਂ ਹੈਗਾ, ਬਹੁਤ ਸੌਖਾ ਸਮਝ ਆ ਜਾਊਗਾ। ਹੁਣ ਆਪਾਂ ਕੀ ਕਰਦੇ ਹਾਂ ਰਾਜੇ, ਜਿਵੇਂ ਹੁਣ ਮੈਂ, ਜਿਵੇਂ ਅੰਗਰੇਜ਼ੀ ਦੇ ਵਿੱਚ ਨਾ ਕੁਝ ਸ਼ਬਦ ਹੁੰਦੇ ਆ, ਜਿਵੇਂ ਮੰਨ ਲਓ ਆਪਾਂ ਇੱਕ ਸ਼ਬਦ ਹੈਗਾ ਐਂਟੀ, ਐਂਟੀ ਕੀ ਹੈ, ਮੂਲ ਸ਼ਬਦ ਹੈ, ਐਂਟੀ ਤੋਂ ਕੀ ਬਣ ਜਾਊਗਾ, ਐਂਟੀਜਨ, ਐਂਟੀਸੈਪਟਿਕ, ਠੀਕ ਹੈ ਜੀ, ਜੋ ਮਰਜ਼ੀ ਸ਼ਬਦ ਬਣਾ ਲਓ, ਕਹਿਣ ਦਾ ਮਤਲਬ ਇੱਕ ਮੂਲ ਸ਼ਬਦ ਤੋਂ ਆਪਾਂ ਅੱਗੇ ਜਿਹੜੇ ਸ਼ਬਦ ਬਣਾ ਦਿੰਦੇ ਆ ਜਾਂ ਉਹਦੇ ਪਿੱਛੇ ਕੋਈ ਚੀਜ਼ ਲਾ ਕੇ, ਤਾਂ ਉਹ ਕੀ ਬਣ ਜਾਂਦੇ ਆ ਆਪਣੇ ਕਾਰਦੰਤਕ ਬਣ ਜਾਂਦੇ ਆ। ਤਾਂ ਚਲੋ ਹੁਣ ਇੱਕ ਵਾਰੀ ਡੈਫੀਨੇਸ਼ਨ ਦੇ ਵੱਲ ਆਪਾਂ ਨਹੀਂ ਵੱਧਦੇ, ਆਪਾਂ ਚੱਲਦੇ ਇਹਦੇ ਟਾਈਪਸ ਦੇ ਵੱਲ। ਆਪਾਂ ਫਸਟ ਟਾਈਪ ਕਰਦੇ ਹਾਂ ਰਾਜੇ ਇਹਦੀ ਕਾਰਦੰਤਕ ਦੀ, ਪਹਿਲਾ ਹੈਗਾ ਭੂਤ ਕਾਰਦੰਤਕ। ਭੂਤ ਕਾਰਦੰਤਕ ਦਾ ਮਤਲਬ ਹੁੰਦਾ ਹੈ ਵੀ ਜਦੋਂ ਆਪਾਂ ਕਿਸੇ ਮੂਲ ਜਾਂ ਰਚਿਤ ਸ਼ਬਦ ਦੇ ਧਾਤੂ ਪਿੱਛੇ, ਮੈਂ ਦੋਵਾਂ ਦੀ ਗੱਲ ਕਰ ਰਿਹਾ ਧਿਆਨ ਦੇ ਨਾਲ, ਜਦੋਂ ਕੋਈ ਮੂਲ ਧਾਤੂ ਹੋਵੇ ਆਪਣੇ ਕੋਲੇ ਜਾਂ ਫਿਰ ਆਪਣੇ ਕੋਲੇ ਰਚਿਤ ਧਾਤੂ ਹੋਵੇ, ਉਹਦੇ ਪਿੱਛੇ ਆਪਾਂ ਇਆ ਜਾਂ ਫਿਰ ਲਿਆ, ਦੇਖੋ ਦੋ ਸ਼ਬਦ ਯਾਦ ਰੱਖਣੇ ਆ, ਇਆ ਜਾਂ ਫਿਰ ਲਿਆ ਸ਼ਬਦ ਲਗਾ ਦਈਏ, ਜਿਹੜਾ ਨਵਾਂ ਸ਼ਬਦ ਬਣੂਗਾ ਰਾਜੇ ਉਹਨੂੰ ਆਪਾਂ ਕਹਿ ਦਾਂਗੇ ਭੂਤ ਕਾਰਦੰਤਕ, ਠੀਕ ਹੈ ਜੀ। ਹੁਣ ਇਹ ਜ਼ਰੂਰੀ ਨਹੀਂ ਹੈਗਾ ਆਪਣੇ ਕੋਲੇ ਰਚਿਤ ਧਾਤੂ ਹੋਵੇ ਜਾਂ ਮੂਲ ਧਾਤੂ ਹੋਵੇ, ਦੋਵਾਂ ਵਿੱਚ ਕੋਈ ਵੀ ਹੋਊਗਾ, ਜੇ ਉਹਦੇ ਪਿੱਛੇ ਆਪਾਂ ਇਆ ਜਾਂ ਲਿਆ ਲਗਾਤਾ ਤਾਂ ਜਿਹੜੇ ਨਵੇਂ ਸ਼ਬਦ ਬਣਨਗੇ ਉਹ ਬਣ ਜਾਣਗੇ ਭੂਤ ਕਾਰਦੰਤਕ। ਹੁਣ ਜਿਵੇਂ ਪਾਲ, ਪਾਲ ਦੇ ਪਿੱਛੇ ਮੈਂ ਕੀ ਲਾਤਾ ਰਾਜੇ, ਲਿਆ ਲਾਤਾ, ਪਾਲ ਪਲੱਸ ਲਿਆ ਕੀ ਬਣ ਗਿਆ, ਪਾਲਿਆ। ਸੋਧ ਦੇ ਪਿੱਛੇ ਕੀ ਲਾਤਾ ਮੈਂ, ਸੋਧਿਆ। ਗਾ ਦੇ ਵਿੱਚ ਕੀ ਲੱਗ ਗਿਆ, ਗਾਇਆ। ਈ ਆ ਲੱਗ ਗਿਆ, ਗਾਇਆ। ਬੰਨ ਦੇ ਪਿੱਛੇ ਬੰਨਿਆ, ਠੀਕ ਹੈ। ਤਾਂ ਕਹਿਣ ਦਾ ਮਤਲਬ ਜਿਹੜੇ ਆਹ ਜਿਹੜੇ ਸ਼ਬਦ ਹੋਣਗੇ ਮੂਲ ਜਾਂ ਰਚਿਤ ਸ਼ਬਦ ਹੋਣਗੇ, ਉਹਨਾਂ ਦੇ ਪਿੱਛੇ ਜੇ ਆਪਾਂ ਈ ਆ ਜਾਂ ਫਿਰ ਲਿਆ ਲਗਾਤਾ, ਜਿਹੜੇ ਨਵੇਂ ਸ਼ਬਦ ਦੀ ਉਤਪਤੀ ਹੋਊਗੀ ਉਹ ਬਣ ਜੂਗਾ ਜੀ ਭੂਤ ਕਾਰਦੰਤਕ ਬਣ ਜੂਗਾ। ਤਾਂ ਗੱਲ ਸਮਝ ਆ ਗਈ ਆ, ਜਿਹੜੇ ਕਾਰਦੰਤਕ ਹੁੰਦੇ ਆ ਰਾਜੇ, ਉਹ ਕਿਸੇ ਸ਼ਬਦ ਦੇ ਪਿੱਛੇ ਕੋਈ ਆਪਾਂ ਨਵੇਂ ਸ਼ਬਦ ਲਗਾ ਕੇ ਕੋਈ ਨਵਾਂ ਸ਼ਬਦ ਉਤਪੰਨ ਕਰਦੇ ਆ, ਨਵੇਂ ਨਵਾਂ ਸ਼ਬਦ ਜਿਹੜਾ ਉਤਪੰਨ ਹੁੰਦਾ ਰਾਜੇ ਉਹ ਕਾਰਦੰਤਕ ਹੁੰਦਾ। ਨੈਕਸਟ ਗੱਲ ਕਰਦੇ ਆ ਜੀ ਆਪਾਂ ਵਰਤਮਾਨ ਕਾਰਦੰਤਕ। ਹੁਣ ਵਰਤਮਾਨ ਕਾਰਦੰਤਕ ਦੇ ਵਿੱਚ ਕੀ ਆ ਜੀ, ਦੇਖੋ ਭੂਤ ਦੇ ਪਿੱਛੇ ਕੀ ਆ, ਪਾਲਿਆ, ਸੋਧਿਆ, ਗਾਇਆ। ਤੁਹਾਨੂੰ ਪਤਾ ਭੂਤ ਦਾ ਮਤਲਬ ਕੀ ਹੁੰਦਾ, ਜਿਹੜਾ ਸਮਾਂ ਬੀਤ ਚੁੱਕਿਆ ਹੈ। ਹੁਣ ਪਾਲਿਆ ਮਤਲਬ ਕਿ ਕਿਸੇ ਨੇ ਕੋਈ ਜਵਾਕ ਪਾਲਿਆ ਸੀਗਾ, ਹਨਾ। ਸੋਧਿਆ ਮਤਲਬ ਕੋਈ ਚੀਜ਼ ਨੂੰ ਕੀ ਹੈ, ਸੋਧਿਆ, ਠੀਕ ਹੈ, ਉਹਨੂੰ ਠੀਕ ਕੀਤਾ। ਗਾਇਆ ਮਤਲਬ ਗਾਣਾ ਗਾ ਚੁੱਕਿਆ। ਬੰਨਿਆ ਮਤਲਬ ਕੋਈ ਚੀਜ਼ ਬੰਨ ਚੁੱਕਿਆ, ਠੀਕ ਹੈ। ਤਾਂ ਜੇ ਆਪਾਂ ਕਹਿੰਦੇ ਨੇ ਉਹਨੇ ਬੜਾ ਵਧੀਆ ਸਮਾਂ ਬੰਨਿਆ, ਗੱਲਾਂ ਕਰਕੇ ਬੜਾ ਜ਼ਿਆਦਾ ਇੰਟਰਟੇਨਮੈਂਟ ਕੀਤਾ, ਤਾਂ ਉਹ ਸਮਾਂ ਲੰਘ ਚੁੱਕਿਆ, ਤਾਂ ਕਰਕੇ ਭੂਤ ਕਾਰਦੰਤਕ ਹੈ। ਹੁਣ ਵਰਤਮਾਨ ਹੈ, ਦੇਖੋ ਵਰਤਮਾਨ ਕਾਰਦੰਤਕ ਦੀ ਵੀ ਸੇਮ ਚੀਜ਼ ਹੈ, ਇਹ ਵੀ ਆ ਕੀ ਕਰਾਂਗੇ ਆਪਾਂ, ਜਾਂ ਮੂਲ ਜਾਂ ਰਚਿਤ ਧਾਤੂ ਦੇ ਪਿੱਛੇ ਕੋਈ ਸ਼ਬਦ ਲਗਾ ਦਾਂਗੇ, ਪਰ ਸ਼ਬਦ ਕਿਹੜਾ ਲਾਵਾਂਗੇ ਜਿਹੜਾ ਕਿ ਆਪਣਾ ਵਰਤਮਾਨ ਨੂੰ ਕੀ ਕਰੂਗਾ, ਪ੍ਰੈਜ਼ੈਂਟ ਕਰੂਗਾ। ਤਾਂ ਦਾ ਸ਼ਬਦ ਲਗਾਵਾਂਗੇ ਆਪਾਂ। ਹੁਣ ਜਿਵੇਂ ਪੜ੍ਹਦਾ ਕੀ ਬਣ ਜੂਗਾ, ਪੜ੍ਹਦਾ। ਤਾਂ ਪੜ੍ਹਦਾ ਮਤਲਬ ਮੈਂ ਕਹਿ ਦਵਾਂ ਉਹ ਪੜ੍ਹਦਾ ਹੈ, ਤਾਂ ਮਤਲਬ ਪੜ੍ਹ ਰਿਹਾ ਹੈ, ਵਰਤਮਾਨ ਵਰਤਮਾਨ ਸਮੇਂ ਦੇ ਵਿੱਚ ਉਹ ਪੜ੍ਹ ਰਿਹਾ ਹੈ। ਤਾਂ ਕਹਿਣ ਦਾ ਮਤਲਬ ਪਿੱਛੇ ਕੀ ਲੱਗ ਜੂਗਾ ਰਾਜੇ, ਦਾ ਸ਼ਬਦ ਲੱਗ ਜੂਗਾ। ਬਸ ਤੁਸੀਂ ਇਹ ਚੀਜ਼ ਯਾਦ ਰੱਖਣੀ ਹੈ, ਗਿੰਦਾ ਹੈ ਉਹ ਨੋਟ ਗਿੰਦਾ ਹੈ, ਗਿੰਦ ਤੋਂ ਕੀ ਬਣ ਗਿਆ, ਗਿੰਦਾ। ਉਹ ਲਿਖਦਾ ਹੈ, ਲਿਖ ਤੋਂ ਬਣ ਗਿਆ, ਲਿਖਦਾ। ਉਹ ਜਾਂਦਾ ਹੈ, ਠੀਕ ਹੈ, ਰੋਂਦਾ ਹੈ, ਉਹ ਪੀਂਦਾ ਹੈ, ਉਹ ਖਾਂਦਾ ਹੈ, ਉਹ ਸੌਂਦਾ ਹੈ। ਕਹਿਣ ਦਾ ਮਤਲਬ ਜਿਹੜਾ ਵਰਤਮਾਨ ਸਮੇਂ ਦੇ ਵਿੱਚ ਕੋਈ ਆਪਾਂ ਪਹਿਲੇ ਸ਼ਬਦ ਦੇ ਵਿੱਚ ਨਾਲ ਦਾ ਸ਼ਬਦ ਲਗਾ ਕੇ ਕੋਈ ਸ਼ਬਦ ਬਣਾ ਰਹੇ ਹਾਂ, ਉਹ ਕੀ ਬਣ ਜੂਗਾ, ਤੁਹਾਡਾ ਵਰਤਮਾਨ ਕਾਰਦੰਤਕ ਬਣ ਜੂਗਾ। ਨੈਕਸਟ ਅਗਰ ਆਪਾਂ ਗੱਲ ਕਰੀਏ ਰਾਜੇ ਪੂਰਬ ਪੂਰਨ ਕਾਰਦੰਤਕ, ਠੀਕ ਹੈ, ਪੂਰਬ ਵੀ ਹੋਊਗਾ ਤੇ ਪੂਰਨ ਹੋਊਗਾ। ਪੂਰਨ ਦਾ ਮਤਲਬ ਕੀ ਹੈ ਕਿ ਜਿਹਨੂੰ ਆਪਾਂ ਕਹਿ ਦਿੰਦੇ ਹਾਂ 100%। ਮੈਂ ਤੁਹਾਨੂੰ ਇਹ ਕਰਵਾਏ ਹੋਏ ਆ, ਜਿਹਨੂੰ ਮੈਂ ਸੰਪਾਦਨ ਕਾਰਕ ਵਗੈਰਾ ਦੇ ਵਿੱਚ ਕਰਵਾਇਆ ਸੀਗਾ।
ਜਦੋਂ ਕਿਸੇ ਕਹਿੰਦਾ ਮੂਲ ਜਾਂ ਰਚਿਤ ਧਾਤੂ ਦੇ ਪਿੱਛੇ ਆਪਾਂ ਕੇ ਲਗਾ ਦਾਂਗੇ, ਕੇ ਲਗਾ ਦਵਾਂਗੇ ਤੇ ਜਿਹੜੇ ਸ਼ਬਦ ਉਤਪੰਨ ਹੋਣਗੇ ਰਾਜੇ ਉਹ ਬਣ ਜਾਣਗੇ ਪੂਰਬ, ਪੂਰਨ ਤੇ ਕਾਰਦੰਤਕ। ਜਿਵੇਂ ਪੜ੍ਹ, ਪੜ੍ਹ ਕੇ, ਤੂੰ ਪੜ੍ਹ ਕੇ ਨੌਕਰੀ ਲੱਗ ਜਾ, ਠੀਕ ਆ, ਆਪਾਂ ਜੇ ਕਿਸੇ ਨੂੰ ਨਸੀਹਤ ਦਿੰਦੇ ਹੁੰਦੇ ਆ। ਗਿਣ, ਗਿਣ ਕੇ, ਲਿਖ, ਲਿਖ ਕੇ, ਅਸ, ਅਸ ਕੇ, ਨੱਚ, ਨੱਚ ਕੇ, ਟੱਪ, ਟੱਪ ਕੇ। ਕਹਿਣ ਦਾ ਮਤਲਬ ਜਿਹਦੇ ਸ਼ਬਦ ਪਿੱਛੇ ਕੇ ਲਗਾ ਰਹੇ ਆ ਨਾ, ਉਹ ਕੀ ਬਣ ਜੂਗਾ ਤੁਹਾਡਾ, ਪੂਰਬ ਵੀ ਬਣ ਜੂਗਾ ਤੇ ਪੂਰਨ ਵੀ ਬਣ ਜੂਗਾ, ਕਾਰਦੰਤਕ ਹੋਊਗਾ ਉਹ, ਠੀਕ ਹੈ ਜੀ। ਤਾਂ ਅਗਲੇ ਲਾਸਟ ਜਿਹੜਾ ਆਪਣੇ ਕੋਲੇ ਹੈਗਾ, ਚਲੋ ਆਪਾਂ ਮੈਨੂੰ ਲੱਗਦਾ ਸਾਰੇ ਖਤਮ ਹੋ ਗਈਆਂ, ਠੀਕ ਹੈ ਜੀ। ਤੇ ਇਹਦੇ ਵਿੱਚ ਕੀ ਹੈ ਜੀ, ਕਾਰਦੰਤਕ ਆਪਾਂ ਚਾਰ ਕਰ ਲਏ, ਭਾਵ ਅਰਥਕ, ਠੀਕ ਹੈ ਜੀ, ਭਾਵ ਅਰਥਕ ਨਹੀਂ ਆਪਾਂ ਕੀਤਾ, ਸ਼ਾਇਦ ਪਿੱਛੋਂ ਸ਼ੁਰੂ ਕਰਤਾ ਆਪਾਂ, ਠੀਕ ਹੈ। ਤਾਂ ਇੱਕ ਰਹਿ ਗਿਆ, ਕਿਉਂਕਿ ਮੈਨੂੰ ਪਤਾ ਸੀ ਚਾਰ ਸੀਗੇ, ਆਪਾਂ ਭੂਤ ਪੜ ਲਿਆ, ਵਰਤਮਾਨ ਪੜ ਲਿਆ ਤੇ ਪੂਰਵ ਪੜ ਲਿਆ। ਤਾਂ ਚੌਥਾ ਆਪਣਾ ਰਹਿ ਗਿਆ, ਕਿਉਂਕਿ ਸਲਾਈਡ ਇੱਕ ਪਿੱਛੇ ਨਹੀਂ ਕੀਤੀ ਆਪਾਂ। ਤਾਂ ਇੱਕ ਹੈਗਾ ਜੀ ਭਾਵ ਅਰਥਕ ਕਾਰਦੰਤਕ, ਇਹ ਬਹੁਤ ਇੰਪੋਰਟੈਂਟ ਹੈ ਰਾਜੇ, ਸਭ ਤੋਂ ਇੰਪੋਰਟੈਂਟ ਇਹੀ ਹੈ ਭਾਵ ਅਰਥਕ, ਠੀਕ ਹੈ ਜੀ। ਤਾਂ ਕਹਿਣ ਦਾ ਮਤਲਬ ਕਾਰਦੰਤਕ ਦੀਆਂ ਕਿੰਨੀਆਂ ਕਿਸਮਾਂ ਨੇ, ਚਾਰ ਕਿਸਮਾਂ ਨੇ, ਇਹ ਕੁਐਸਚਨ ਆਇਆ ਸੀਗਾ। ਹੁਣ ਚੌਥੀ ਕਿਸਮ ਪੜ੍ਹਦੇ ਆ, ਕਹਿੰਦਾ ਜਦੋਂ ਕਿਸੇ ਵੀ ਮੂਲ ਜਾਂ ਰਚਿਤ ਧਾਤੂ ਦੇ ਪਿੱਛੇ ਨਾ ਜਾਂ ਫਿਰ ਨਾਣਾ, ਨਾਣੇ ਨੂੰ ਕੰਨਾ ਜਾਂ ਨੰਨੇ ਨੂੰ ਕੰਨਾ ਲਗਾ ਦਾਂਗੇ, ਜਿਹੜੇ ਸ਼ਬਦ ਉਤਪੰਨ ਹੋਣਗੇ ਰਾਜੇ ਉਹ ਕੀ ਬਣ ਜਾਣਗੇ, ਭਾਵ ਅਰਥਕ ਕਾਰਦੰਤਕ ਬਣ ਜਾਣਗੇ। ਤਾਂ ਹੁਣ ਜੇ ਤੁਹਾਨੂੰ ਕਾਰਦੰਤਕ ਦੀ ਡੈਫੀਨੇਸ਼ਨ ਦੇਣੀ ਹੋਵੇ, ਤਾਂ ਕਾਰਦੰਤਕ ਦੀ ਡੈਫੀਨੇਸ਼ਨ ਵੀ ਇਹੀ ਹੈ, ਕਿਸੇ ਸ਼ਬਦ ਦੇ ਪਿੱਛੇ ਨੰਨਾ ਜਾਂ ਫਿਰ ਆਪਾਂ ਨਾਣਾ ਲਗਾ ਦਾਂਗੇ, ਜਿਹੜੇ ਸ਼ਬਦ ਉਤਪੰਨ ਹੋਣਗੇ ਉਹ ਕੀ ਬਣ ਜਾਣਗੇ, ਕਾਰਦੰਤਕ ਬਣ ਜਾਣਗੇ। ਕੀ ਬਣ ਜਾਣਗੇ, ਕਾਰਦੰਤਕ। ਤਾਂ ਇੱਥੇ ਨੰਨੇ ਨੂੰ ਕੰਨੇ ਦੀ ਗੱਲ ਹੋ ਰਹੀ ਹੈ, ਨਾਣੇ ਨੂੰ ਕੰਨੇ ਦੀ ਗੱਲ ਹੋ ਰਹੀ ਹੈ। ਤਾਂ ਪੜ੍ਹ ਤੋਂ ਕੀ ਬਣ ਗਿਆ ਰਾਜੇ, ਪੜ੍ਹਨਾ। ਪੀ ਤੋਂ ਕੀ ਬਣ ਗਿਆ, ਪੀਣਾ। ਲਿਖ ਤੋਂ ਕੀ ਬਣ ਗਿਆ, ਲਿਖਣਾ। ਗਿਣ ਤੋਂ ਕੀ ਬਣ ਗਿਆ, ਗਿਣਨਾ। ਆ ਤੋਂ ਆਉਣਾ, ਜਾ ਤੋਂ ਜਾਣਾ, ਠੀਕ ਹੈ। ਤਾਂ ਕਹਿਣ ਦਾ ਮਤਲਬ ਜਿਹੜੇ ਸ਼ਬਦ ਨਾਣਾ ਤੇ ਨੰਨੇ ਦੀ ਵਰਤੋਂ ਕਰਕੇ ਜਾਂ ਨੰਨੇ ਨੂੰ ਕੰਨਾ ਜਾਂ ਨਾਣੇ ਦੀ ਵਰਤੋਂ ਕਰਕੇ ਆਪਾਂ ਬਣਾ ਰਹੇ ਹਾਂ, ਉਹ ਬਣ ਗਏ ਭਾਵਾਰਥਕ ਕਾਰਦੰਤਕ। ਤਾਂ ਭਾਵਾਰਥਕ ਕਾਰਦੰਤਕ ਦੇ ਆਪਾਂ ਚਾਰ ਕਰ ਲਏ ਰਾਜੇ। ਕਾਰਦੰਤਕ ਦੀ ਪਹਿਲੀ ਕਿਸਮ ਭਾਵਾਰਥਕ ਹੈ, ਦੂਜੀ ਭੂਤ ਕਾਰਦੰਤਕ, ਵਰਤਮਾਨ ਤੇ ਪੂਰਵ ਪੂਰਨ ਕਾਰਦੰਤਕ। ਤਾਂ ਦੇਖੋ ਬਹੁਤ ਸੌਖਾ ਟੌਪਿਕ ਸੀਗਾ, ਪਰ ਬਹੁਤ ਜ਼ਿਆਦਾ ਇੰਪੋਰਟੈਂਟ ਸੀ ਤੁਹਾਡੇ ਵਾਸਤੇ। ਤਾਂ ਇਹਦਾ ਆਂਸਰ ਤੁਸੀਂ ਮੈਨੂੰ ਕਰ ਸਕਦੇ ਹੋ, ਕਾਰਦੰਤਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ। ਇਹ 2016 ਦੇ ਵਿੱਚ ਵੀ ਆਇਆ, ਇੱਕ ਵਾਰ 2015 ਦੇ ਪੇਪਰ 'ਚ ਵੀ ਆਇਆ, ਇੱਕ ਵਾਰ 2013 ਦੇ ਪੇਪਰ 'ਚ ਵੀ ਆਇਆ ਹੋਇਆ। ਤਾਂ ਬਹੁਤ ਵਾਰੀ ਬਸ ਆਹੀ ਕੁਐਸਚਨ ਆਉਂਦਾ ਹੁੰਦਾ, ਕਾਰਦੰਤਕ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ, 2 ਹੁੰਦੀਆਂ, 3 ਹੁੰਦੀਆਂ, 4 ਹੁੰਦੀਆਂ ਜਾਂ 5 ਹੁੰਦੀਆਂ, ਇਹ ਤੁਸੀਂ ਕਮੈਂਟ ਬਾਕਸ 'ਚ ਕਰ ਸਕਦੇ ਹੋ। ਹੁਣ ਤੁਹਾਨੂੰ ਮੈਂ ਦੱਸਦਾ ਆਪਣਾ ਸਿਲੇਬਸ ਰਹਿ ਕੀ ਗਿਆ, ਬਹੁਤ ਸੌਖਾ ਰਹਿ ਗਿਆ। ਇੱਕ ਤਾਂ ਰਹਿ ਗਿਆ ਜੀ ਆਪਣੇ ਮੁਹਾਵਰੇ, ਇੱਕ ਰਹਿ ਗਿਆ ਜੀ ਅਖਾਣ, ਠੀਕ ਹੈ ਜੀ, ਅਖਾਣ ਰਹਿ ਗਏ, ਮੁਹਾਵਰੇ ਰਹਿ ਗਏ, ਮਤਲਬ ਤਾਂ ਆਹੀ ਰਹਿ ਗਏ, ਬਾਕੀ ਆਪਣਾ ਸਾਰਾ ਲਗਭਗ ਕੰਪਲੀਟ ਹੋ ਗਿਆ। ਤਾਂ ਕਿਹੜੇ ਕਿਹੜੇ ਮੁਹਾਵਰੇ ਪੜ੍ਹਨੇ ਆ, ਕਿਹੜੇ ਕਿਹੜੇ ਅਖਾਣ ਪੜ੍ਹਨੇ ਆ, ਦੋਵਾਂ ਦੇ ਵਿੱਚ ਡਿਫਰੈਂਸ ਕੀ ਹੁੰਦਾ, ਫਰਕ ਕੀ ਹੁੰਦਾ ਮੁਹਾਵਰੇ ਤੇ ਅਖਾਣ ਦੇ ਵਿੱਚ, ਬੱਚਿਆਂ ਨੂੰ ਇਹ ਨਹੀਂ ਪਤਾ ਹੁੰਦਾ। ਕਈ ਵਾਰੀ ਉੱਤੇ ਮੁਹਾਵਰਾ ਲਿਖਿਆ ਹੁੰਦਾ, ਥੱਲੇ ਲਿਖਿਆ ਹੁੰਦਾ ਕਿ ਇਡਲੀਆਂ ਵਿੱਚੋਂ ਕਿਹੜਾ ਮੁਹਾਵਰਾ, ਦੋ ਮੁਹਾਵਰੇ ਲਿਖੇ ਹੁੰਦੇ, ਦੋ ਅਖਾਣ ਲਿਖੇ ਹੁੰਦੇ ਆ, ਬੱਚਿਆਂ ਨੂੰ ਆਇਡੈਂਟੀਫਾਈ ਨਹੀਂ ਕਰਨੇ ਆਉਂਦੇ ਮੁਹਾਵਰਾ ਕਿਹੜਾ, ਅਖਾਣ ਕਿਹੜਾ ਹੈਗਾ, ਜਾਂ ਮੁਹਾਵਰੇ ਹੁੰਦੇ ਕੀ ਆ, ਅਖਾਣ ਕੀ ਹੁੰਦੇ ਆ, ਇਹ ਵੀ ਨਹੀਂ ਪਤਾ ਹੁੰਦਾ। ਤਾਂ ਕੋਈ ਚੱਕਰ ਨਹੀਂ, ਅਗਰ ਰੱਟਾ ਨਹੀਂ ਮਾਰਨਾ, ਆਪਾਂ ਸਮਝਾਵਾਂਗੇ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ, ਜਲਦੀ ਆਊਗੀ ਵੀਡੀਓ। ਤਾਂ ਸ਼ੁਕਰੀਆ ਜੀ, ਧੰਨਵਾਦ, ਸਰਬਤ ਦਾ ਭਲਾ, ਬਾਬਾ ਮਿਹਰ ਕਰੇ, ਤਿਆਰੀਆਂ ਕਰਦੇ ਰਹੋ, ਠੀਕ ਹੈ ਜੀ। ਤਿਆਰੀਆਂ ਕਰੋਗੇ ਤਾਂ ਹੀ 70% ਮਿਹਨਤ ਕਰੋ, 30% ਆਪਣੇ ਆਪ ਮਿਲ ਜੂਗਾ। ਤੇ ਬਾਕੀ ਆਪਣੇ ਵਾਸਤੇ ਤੁਸੀਂ ਕੁਛ ਨਹੀਂ ਕਰਨਾ, ਜੇ ਤੁਹਾਨੂੰ ਵਧੀਆ ਲੱਗੀ ਕਿ ਤੁਹਾਨੂੰ ਹੈਲਪ ਮਿਲ ਰਹੀ ਹੈ ਤਾਂ ਲਾਈਕ ਕਰ ਦਿਓ, ਕਮੈਂਟ ਕੁਐਸਚਨ ਜ਼ਰੂਰ ਕਰਿਓ, ਸ਼ੇਅਰ ਕਰ ਦਿਆ ਕਰੋ ਤਾਂ ਜੋ ਵੱਧ ਤੋਂ ਵੱਧ ਬੱਚਿਆਂ ਦਾ ਭਲਾ ਹੋ ਸਕੇ, ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਹੁਣ ਮੈਂ ਸਬਸਕ੍ਰਾਈਬ ਦਾ ਬੋਲਣਾ ਸ਼ੁਰੂ ਕਰਤਾ, ਉਹਦਾ ਕਾਰਨ ਕੀ ਹੈ, ਜਲਦੀ ਇੱਕ ਵੀਡੀਓ ਪਾਊਂਗਾ ਤੇ ਦੱਸੂਗਾ ਮੈਂ ਕਿਉਂ ਤੁਹਾਨੂੰ ਕਹਿੰਦਾ ਵਾਰ ਵਾਰ ਸਬਸਕ੍ਰਾਈਬ ਕਰਨ ਵਾਸਤੇ। ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਦੇਖ ਲਓ, ਮੈਂ ਲੱਗਦਾ 3 ਸਾਲ ਪਹਿਲਾਂ ਪੜਾਉਣਾ ਸ਼ੁਰੂ ਕੀਤਾ, ਮੈਂ ਯੂਟਿਊਬ ਤੇ ਮੈਂ ਕਦੇ ਵੀ ਲਾਈਕ, ਸ਼ੇਅਰ ਜਾਂ ਸਬਸਕ੍ਰਾਈਬ ਬਾਰੇ ਨਹੀਂ ਬੋਲਿਆ। ਪਰ ਹੁਣ ਕਿਉਂ ਬੋਲਦਾ ਮੈਂ, ਇਹਦਾ ਇੱਕ ਬਹੁਤ ਵੱਡਾ ਕਾਰਨ ਹੈ। ਜਦੋਂ ਮੈਂ ਕਾਰਨ ਦੱਸਤਾ, ਤੁਸੀਂ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਣੀ, ਤੁਸੀਂ ਆਪਣੇ ਆਪ ਹੀ ਨੱਪ ਦਿਆ ਕਰਨਾ ਸਬਸਕ੍ਰਾਈਬ ਦਾ ਬਟਨ, ਉਹ ਕਾਰਨ ਮੈਂ ਦੱਸ ਕੇ ਜਾਊਂਗਾ ਕਿਸੇ ਨਾ ਕਿਸੇ ਵੀਡੀਓ ਦੇ ਵਿੱਚ। ਤਾਂ ਸ਼ੁਕਰੀਆ ਜੀ, ਧੰਨਵਾਦ, ਬਾਬਾ ਮਿਹਰ ਕਰੇ, ਸਾਰੇ ਜਣੇ ਮਿਹਨਤਾਂ ਕਰੋ, ਤੁਹਾਡੀਆਂ ਮਿਹਨਤਾਂ ਨੂੰ ਫਲ ਲੱਗਣ, ਤੁਸੀਂ ਸਾਰੇ ਜਣੇ ਕੀ ਹੋ ਜਾਣੋ, ਰੋਜ਼ਗਾਰ ਤੁਹਾਨੂੰ ਮਿਲ ਜਾਵੇ, ਬੇਰੁਜ਼ਗਾਰੀ ਦੀ ਜਿਹੜੀ ਤੁਹਾਡੇ ਉੱਪਰ ਕਲੰਕ ਲੱਗਾ ਹੋਇਆ ਉਹ ਮਿਟ ਜੇ, ਠੀਕ ਹੈ ਜੀ। ਤਾਂ ਸ਼ੁਕਰੀਆ ਜੀ, ਧੰਨਵਾਦ।